ਕੁੜੀ ਨੂੰ ਧਿਆਨ ਨਾਲ ਵੇਖੋ। ਇੱਕ ਤਾਂ ਹੁੰਦੇ ਨਾ ਮੁੰਡੇ ਵਾਲੇ ਦੇਜ ਮੰਗਦੇ ਆ, ਇਹ ਕੁੜੀ ਆਪਦੇ ਘਰ ਜਾਂਦਾ ਦੇਜ ਮੰਗੀ ਜਾਂਦੀ ਆ। ਕੀ ਬਣ ਗਿਆ, ਕੀ ਬਣ ਗਿਆ? ਬੁਰਜ ਖਲੀਫਾ। ਬੁਰਜ ਖਲੀਫਾ ਅਸੀਂ ਸ਼ਾਹਕੋਟ ਪਹੁੰਚ ਗਏ। ਹੈਲੋ ਅਨਮੋਲ ਬਹਿ ਜਾ ਹੁਣ, ਕੇ ਲੰਕ ਗਏ ਹੁਣ ਪਾਟਕ। ਜਲਦੀ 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 ਰੇੜੀ ਵਾਲੇ ਪਾਸੇ ਕਰ ਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਚੱਲਿਆ ਵੈਸੇ ਤਾਂ ਜਲੰਧਰ ਚੱਲਿਆ, ਬਟ ਕੀ ਆ ਕਿ ਜਲੰਧਰ ਖਾਸ ਕਿਉਂ ਆ, ਕਿਉਂਕਿ ਅੱਜ ਗੁਰਵੀਰ ਤੇ ਮਨਵੀਰ ਦੀਆਂ ਛੁੱਟੀਆਂ ਸੀ, ਤੇ ਗੁਰਵੀਰ ਤੇ ਮਨਵੀਰ ਨੂੰ ਛੁੱਟੀਆਂ, ਤੇ ਮੈਂ ਕਿਹਾ ਚੱਲ ਇਹਨਾਂ ਨੂੰ ਨਾਲ ਲੈ ਚੱਲਦੇ ਆ, ਤੇ ਇਹਨਾਂ ਨੂੰ ਨਾਲ ਵੈਸੇ ਲੈ ਕੇ ਚੱਲਿਆ ਵੀ ਇਹਨਾਂ ਨੂੰ ਪਤਾ ਲੱਗੂ ਰਸਤੇ ਰੁਸਤੇ ਦਾ ਕਿ ਨਹੀਂ। ਹੋਰ ਇੱਕ ਮਿੰਟ ਯਾਰ, ਇੱਥੇ ਲਾ ਦਈਏ ਜੇ ਇੱਥੇ ਲੱਗ ਜੂ। ਹਾਂ ਹੋਰ ਗੁਰਵੀਰ ਮਨਵੀਰ ਕਿੱਥੇ ਚੱਲੇ ਹੋ? ਜਲੰਧਰ। ਕੀ ਕਰਨ ਚੱਲੇ ਹੋ ਯਾਰ? ਐਵੇਂ ਚੱਲੇ ਹੋ? ਐਵੇਂ ਕੌਣ ਜਾਂਦਾ ਹੁੰਦਾ? ਚਲੋ ਬਈ ਚੱਲ ਗਏ। ਕਿੱਥੇ ਚੱਲ ਗਏ? ਕਿੱਥੇ ਪਹੁੰਚ ਗਏ? ਨਹਿਰ ਤੇ। ਕਿਹੜਾ ਪਿੰਡ ਪਹੁੰਚ ਗਏ ਆਪਾਂ? ਵੀ ਇੱਥੇ ਨਗਰੋ। ਕਿੱਥੇ? ਨਗਰੋ। ਫਾਟਕ ਵੀ ਬਣਾ। ਨਹੀਂ ਜਾਂਦਾ ਆ, ਪੁਲ ਬਣਿਆ ਹੀ ਨਹੀਂ। ਕਿਹਾ ਸੀ ਬਣਾ ਦੇ, ਤੂੰ ਤਾਂ ਬਸ ਆਪਦੇ ਖੇਡਣ ਤੇ ਲੱਗੇ ਨਾ। ਬਣਾਏ ਵੀ ਪੁੱਠੇ ਆ। ਮੈਂ ਥੋੜੀ ਨਾ ਬਣਾਇਆ ਇਹ। ਕਿਹਨੇ ਬਣਾਇਆ? ਮਸਤਰੀ ਨੇ, ਪਤਾ ਨਹੀਂ ਕਿਹਨੇ ਬਣਾਇਆ। ਬਣਾਏਗਾ ਨਹੀਂ ਜ਼ਿੰਦਗੀ ਚ ਕਦੀ, ਬਣਾਏਗਾ ਨਹੀਂ ਪੁੱਲ। ਪਾਪਰੀ ਆਪਾਂ ਕਿਹੜਾ ਪਿੰਡ ਪਹੁੰਚ ਗਏ? ਆਪਾਂ ਪੁੱਤ ਸ਼ਾਹਕੋਟ ਪਹੁੰਚ ਗਏ। ਸ਼ਾਹਕੋਟ ਕਿੱਥੇ? ਸ਼ਾਹਕੋਟ ਵੇਖ ਕੇ ਬੋਲ, ਆਪਦੇ ਆਲੇ ਪਾਸੇ ਕਰਕੇ ਬੋਲ। ਸ਼ਾਹਕੋਟ ਅਸੀਂ ਸ਼ਾਹਕੋਟ ਪਹੁੰਚ ਗਏ। ਜਲੰਧਰ ਆ ਗਏ, ਤੇ ਆਪਣਾ ਜਿਹੜਾ ਟੀਵੀ ਟਾਵਰ ਆ ਉਹ ਤਾਂ ਦਿਸਦਾ ਹੀ ਨਹੀਂ ਪਿਆ। ਉੱਪਰ ਦੇਖੀ ਆ ਟੀਵੀ ਟਾਵਰ ਆ ਬਤਾ, ਇਹਨੂੰ ਕਹਿੰਦੇ ਜਲੰਧਰ। ਦਿਸਦਾ ਹੀ ਨਹੀਂ ਪਿਆ ਉੱਪਰ, ਉੱਪਰ ਧੁੰਦ ਵਿੱਚ ਲੁਕਿਆ ਹੋਇਆ। ਕੀ ਬਣ ਗਿਆ, ਕੀ ਬਣ ਗਿਆ? ਬੁਰਜ ਖਲੀਫਾ। ਬੁਰਜ ਖਲੀਫਾ ਇੰਨਾ ਛੋਟਾ ਬੁੱਤ? ਇਹ ਫਿਰ ਆਪਾਂ ਐਂ ਕਹਿ ਦਈਏ ਵੀ ਇਹ ਜਲੰਧਰ ਦਾ ਬੁਰਜ ਖਲੀਫਾ ਕਹਿ ਦਈਏ। ਅੱਛਾ ਇੱਥੇ ਗੱਡੀ ਉੱਧਰ ਲਾਈ ਆ, ਉਹ ਉੱਥੇ ਜੀ ਗੱਡੀ ਲਾਈ ਆ ਸਾਈਡ 'ਤੇ, ਅਤੇ ਅੱਜ ਇਹਨਾਂ ਨੂੰ ਵੀ ਠੰਡ ਆ ਬਾਹਰ ਹੈ ਨਾ। ਇਹ ਆ ਜਲੰਧਰ ਦਾ ਅੰਬੇਡਕਰ ਚੌਂਕ। ਕਿਹੜਾ? ਅੰਬੇਡਕਰ ਚੌਂਕ। ਹਾਂ ਚਲੋ ਚਲੋ ਚਲੋ, ਇੱਧਰ ਜੀ ਇੱਧਰ ਜੀ ਲੰਘ ਜਾਓ। ਚੱਲ ਜੀ ਵਿਚਰ ਜੀ, ਇੱਧਰ ਹੀ ਲੰਘ ਜਾਓ, ਉੱਥੇ ਕੋਈ ਗੱਲ ਨਹੀਂ। ਇਹ ਕੈਮਰਾ ਜੀ ਵੀਡੀਓ ਬਣਾਈ ਜਾਂਦਾ ਜਵਾਕਾਂ ਦੀ। ਚਲੋ ਚਲੋ ਚਲੋ, ਚਲੋ ਬਈ ਚਲੋ ਚਲੋ ਚਲੋ, ਇੱਧਰ ਲੈਫਟ ਸਾਈਡ 'ਤੇ, ਲੈਫਟ ਸਾਈਡ 'ਤੇ ਇੱਧਰ ਇੱਧਰ। ਮਨ ਵੀ ਇੱਧਰ ਅੱਗੇ ਪਤਾ। ਚਲੋ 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 ਚਲੋ, ਪਿੱਛੇ ਹੈ ਨਾ, ਕਿੰਨਾ ਰਾਜਾ ਵਿੱਚ ਹੈ ਨਾ। ਆਇਆ ਲਿਫਟ 'ਚ, ਲਿਫਟ 'ਤੇ ਆਉਣਾ, ਲਿਫਟ 'ਤੇ ਚਲੋ ਇੱਧਰ। ਅਭੀ ਲਿਫਟ 'ਤੇ ਆਊਂਗਾ, ਬਹੁਤ ਠੰਡ ਹੈ ਨਾ, ਬਾਹਰ ਰਸ਼ ਬਹੁਤ ਜ਼ਿਆਦਾ। ਆ ਗਈ ਲਿਫਟ ਆਪਣੀ। ਕਮਨ ਕਮਨ ਬੇਬੀ ਕਮਨ, ਲੈਟਸ ਗੋ ਲੈਟਸ ਗੋ। ਕਿੱਥੇ ਜਾਣਾ ਆਪਾਂ? ਆਪਾਂ ਕਿੰਨੇ ਫਲੋਰ 'ਤੇ ਜਾਣਾ?
ਹੈ ਸੈਕਿੰਡ ਜਣਾ ਪਤਾ ਨਹੀਂ ਹੋਣੇ ਦੇਖਦੇ ਆ ਕਿਹੜੇ ਫਲੋਰ ਤੇ ਜਾਣਾ ਆਪਾਂ ਹੈ ਮਣੀ ਫਸਟ ਫਲੋਰ ਤੇ ਜਾਂ ਸੈਕਿੰਡ ਤੇ ਸੀ ਹਾਂ ਸੈਕਿੰਡ ਤੇ ਸੀਗਾ ਮੇਰੇ ਕੋਲ ਸ਼ਾਇਦ ਭੁੱਲ ਹੀ ਗਈ ਇੱਥੇ ਆ ਕੇ ਕੀ ਬਾਤ ਹੋ ਗਈ ਜੀ ਓਹੋ ਮੈਂ ਬੰਦ ਕਰਦਾ ਇੱਥੇ ਪਤਾ ਨਹੀਂ ਰਿਕਾਰਡਿੰਗ ਉਹ ਕੀ ਆ ਨਹੀਂ ਇੱਥੇ ਇੱਥੇ ਨਹੀਂ ਹੈਗਾ ਪਤਾ ਥਰਡ ਤੇ ਆ ਜਾ ਥਰਡ ਤੇ ਆਪਾਂ ਚਿੱਤਾ ਭੁੱਲ ਗਿਆ ਪਤਾ ਨਹੀਂ ਫਸਟ ਤੇ ਸ਼ਾਇਦ ਮੇਰੇ ਖਾਣ ਪਤਾ ਨਹੀਂ ਯਾਰ ਪਤਾ ਨਹੀਂ ਪੌੜੀਆਂ ਤੇ ਜਾਉਣ ਦੇ ਪੌੜੀਆਂ ਤੇ ਤੱਕ ਰਹਿੰਦੇ ਪੌੜੀਆਂ ਤੇ ਲੱਗੇ ਨਾ ਸੀ ਨਹੀਂ ਥੱਕ ਜਾਂਦੇ ਆ ਇੱਥੇ ਆ ਗਏ ਚਲੋ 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 ਹੈ ਕੰਮ ਹੋ ਗਿਆ ਚਲੋ ਫਿਰ ਚਲੋ ਲਿਫਟ ਆ ਗਈ ਹੋ ਚਲੋ ਚਲੋ ਇੱਧਰ ਨੱਪਣ ਦੀ ਲੋੜ ਨਹੀਂ ਚਲੋ ਚਲੋ ਅੰਦਰ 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 ਓਏ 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 ਕਿੰਨੇ ਫਲੋਰ ਤੇ ਜਾਣਾ ਆਪਾਂ ਕਿੰਨੇ ਫਲੋਰ ਤੇ ਜਾਣਾ ਗਰਾਊਂਡ ਤੇ ਵੈਰੀ ਗੁੱਡ ਲੈ ਤੈਨੂੰ ਨਹੀਂ ਪਤਾ ਸੀ ਓਏ ਤੈਨੂੰ ਨਹੀਂ ਪਤਾ ਸੀ ਪਤਾ ਸੀਗਾ ਥਰਡ ਫਲੋਰ ਤੇ ਜਦੋਂ ਲੈਫਟ ਲਾਉਂਗੇ ਨਾਲ ਹੀ ਵੀਐਫਐਸ ਸੈਂਟਰ ਹੈ ਕਾਫੀ ਕੰਟਰੀਆਂ ਦੇ ਡਾਕੂਮੈਂਟ ਸਬਮਿਟ ਹੁੰਦੇ ਆ ਠੀਕ ਹੈ ਤੇ ਥਰਡ ਫਲੋਰ ਤੇ ਹੁਣ ਆਪਾਂ ਗਰਾਊਂਡ ਫਲੋਰ ਤੇ ਆ ਗਏ ਹੁਣ ਇਥੋਂ ਬਾਹਰ ਠਾਠਾ ਮਾਰਦਾ ਕਾਠੀ ਹੁਣ ਕਿੱਥੇ ਜਾਣਾ ਤੁਸੀਂ ਘਰੇ ਲੈ ਦੱਸ ਅਸੀਂ ਨਹੀਂ ਦੂਰ ਆਏ ਹੁਣ ਘਰੇ ਜਾਣਾ ਘੁੰਮਣਾ ਫਿਰਨਾ ਨਹੀਂ ਗਾ ਖਾਣਾ ਪੀਣਾ ਕੀ ਆ ਕੀ ਖਾਓ ਪੀਓਗੇ ਕੁਛ ਨਹੀਂ ਖਾਣਾ ਪੀਣਾ ਇੱਥੇ ਕੁਛ ਨਹੀਂ ਮਿਲਦਾ ਗਾ ਕੁਛ ਨਹੀਂ ਤਾਂ ਮਿਲਦਾ ਹੀ ਨਹੀਂ ਆਪਾਂ ਨੂੰ ਕੁਛ ਨਹੀਂ ਮਿਲਦਾ ਗਾ ਕੁਛ ਖਾਣਾ ਪੀਣਾ ਫਿਰ ਇੱਥੇ ਸ਼ਕਰਕੰਦੀ ਮਿਲਦੀ ਹੈ ਖਾਣੀ ਹੈ ਚਲੋ ਗੱਡੀ ਕੋਲ ਚੱਲਦੇ ਪਹਿਲਾਂ ਤਾਂ ਬਹੁਤ ਉਹ ਠੰਡੀ ਠੰਡੀ ਹਵਾ ਆਉਂਦੀ ਹੈ ਹੈਂ ਬਹੁਤ ਠੰਡੀ ਹਵਾ ਬਾਈ ਕਿੱਥੇ ਖੜੀ ਆ ਉਹ ਗੱਡੀ ਦੇ ਮਗਰ ਵੈਰੀ ਮੱਚ ਠੀਕ ਹੈ ਕੀ ਲਿਆ ਤੁਸੀਂ ਓਏ ਗੱਚਕ ਲੈ ਲਈ ਦੱਸ ਪਾਰਕਿੰਗ ਲੱਗ ਗਈ ਇਹ ਚਲੋ ਵੀ ਗੱਡੀ 'ਚ ਬੈਠੋ ਆਜੋ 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 ਹਾਂਜੀ ਹਾਂਜੀ ਚਲੋ ਬੈਠੋ ਗੱਡੀ ਦੇ ਵਿੱਚ ਇੰਨਾ ਸਮਾਨ ਪਿਆ ਗੱਡੀ ਦੇ ਵਿੱਚ ਉਹ ਨਹੀਂ ਖਾਂਦੇ ਗੇ ਬਾਹਰਲਾ ਖਾਣਾ ਅਵਲਾ ਤਵਲਾ ਸਾਰਾ ਚੱਲ ਛੱਡ ਛੱਡ ਚੱਲ ਰੱਖ ਠੀਕ ਹੈ ਵੈਸੇ ਜਿਹੜੀ ਇਹ ਗੱਚਕ ਲਈ ਹੈ ਨਾ ਇਹ ਸਾਨੂੰ 100 ਰੁਪਇਆ ਪਾਰਕਿੰਗ ਹੀ ਪਈ ਹੈ ਕਿਉਂਕਿ ਜਿੱਥੇ ਗੱਡੀ ਲਾਈ ਸੀ ਉੱਥੇ ਪਹਿਲਾਂ ਇਹ ਖੜਾ ਸੀਗਾ ਠੰਡ ਦੇ ਵਿੱਚ ਹੈ ਨਾ ਅਤੇ ਬਾਈ ਜੀ ਮੈਂ ਪਾਸੇ ਕਰ ਦੂੰਗਾ ਪਰ ਮੇਰੇ ਤੋਂ ਕੋਈ ਚੀਜ਼ ਲੈ ਲਓ ਮੈਂ ਚੱਲ ਠੀਕ ਹੈ ਯਾਰ ਇੱਥੇ ਪਤਾ ਵੈਸੇ ਵੀ ਜਗ੍ਹਾ ਨਹੀਂ ਮਿਲਦੀ ਪਈ ਸੀਗੀ ਕਿਸੇ ਨੂੰ ਪਿੱਕ ਕਰਨ ਜਾਣਾ ਉੱਧਰ ਚੱਲੇ ਹਾਂ ਅਸੀਂ ਨਾ ਇੱਕ ਮੋੜ ਜਿਹੜਾ ਗਲਤ ਮੁੜ ਗਏ ਅਤੇ ਉਹਦੇ ਕਰਕੇ ਸਾਨੂੰ ਬੜੀ ਪ੍ਰੋਬਲਮ ਆਈ ਜਾਂਦੀ ਆ ਜੇ ਇੱਕ ਵੀ ਮੋੜ ਗਲਤ ਮੋੜ ਜਾਓ ਨਾ ਤਾਂ ਫਿਰ ਇਹ ਬਹੁਤ ਤਕਲੀਫ ਦਿੰਦਾ ਗੂਗਲ ਮੈਪਸ ਇੱਥੇ ਨਾ ਸਿੱਧਾ ਰਸਤਾ ਇਹ ਦੇਵੀ ਤਲਾਬ ਮੰਦਰ ਨੂੰ ਜਾਂਦਾ ਇੱਥੇ ਦਾ ਮਸ਼ਹੂਰ ਮੰਦਰ ਹੈ ਦੇਵੀ ਤਲਾਬ ਮੰਦਰ ਜਲੰਧਰ ਦਾ ਅਤੇ ਉਹ ਉੱਪਰ ਫੁੱਲ ਝੜੀਆਂ ਲਾਈਆਂ ਬੜੀਆਂ ਘੈਂਟ ਲੱਗਦੀਆਂ ਅਸੀਂ ਅਤੇ ਇਹ ਭੀੜਾ ਬਾਜ਼ਾਰ ਆ ਗਿਆ ਇੱਕ ਤਰ੍ਹਾਂ ਦਾ ਜਲੰਧਰ ਦਾ ਮੈਨੂੰ ਇਹ ਨਹੀਂ ਪਤਾ ਵੀ ਕਿਹੜਾ ਹੈ ਹਾਂ ਵੇਖੀ ਹੋਏ ਸੈਂਟਾ ਕਲੌਸ ਦੇ ਕਿੰਨੇ ਉਹ ਪਏ ਨਾ ਹੈ ਨਾ ਕੋਸਟਿਊਮ ਪਿਆ ਸੈਂਟਾ ਕਲੌਸ ਵਾਲਾ ਕਿੰਨਾ ਹੀ ਇੱਧਰ ਵੀ ਉਹ ਇੱਕ ਖੜਾ ਉੱਥੇ ਭਾਈ ਜੇ ਕੀ ਹੋ ਗਈ ਕਰੀ ਜਾਂਦੇ ਕੀ ਲੈ ਉਹ ਵੇਖੀ ਫਾਟਕ ਜਲਦੀ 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 ਉਹ ਰੇੜੀ ਵਾਲੇ ਪਾਸੇ ਕਰ ਲਾ ਫਾਟਕ ਨਾ ਲੱਗ ਜੇ ਗੁਰੂ ਫਾਟਕ ਨਾ ਲੱਗ ਜੇ ਐਵੇਂ ਇੱਥੇ 15-20 ਮਿੰਟ ਅੱਧਾ ਘੰਟਾ ਐਵੇਂ ਜਾਣਗੇ 15 ਵੀ ਕਹਿਤੇ 20 ਮਿੰਟ ਵੀ ਕਹਿਤੇ ਤੇ ਅੱਧਾ ਘੰਟਾ ਵੀ ਕਹਿਤਾ ਮੈਂ ਇਹ ਹੈ ਅੰਮ੍ਰਿਤਸਰ ਤੋਂ ਦਿੱਲੀ ਜਾਂਦੀ ਲਾਈਨ ਇਹ ਵਾਲੀ ਚਲ ਆ ਜਾਓ ਗੱਡੀ ਮੈਂ ਗਵਾਇ ਕਰਾਂ ਸੋਸਾਇਟੀ ਆ ਸੋਸਾਇਟੀ ਕਹਿ ਸਕਦੇ ਹੋਰ ਤਾਂ ਕੁਛ ਨਹੀਂ ਪੂਰੀ ਸਾਫ਼ ਸੁਥਰੀ ਆ ਨਾ ਪੂਰੀ ਸਾਫ਼ ਸੁਥਰੀ ਆ ਗੱਡੀ ਸਾਫ਼ ਸੁਥਰੀ ਆ ਨਾ ਫੇਰ ਉਹ ਗੰਦ ਪਾਉਣਾ ਪਾਵਾਂਗੇ ਚਲਾਓ ਜਿੰਨੀ ਅਨਮੋਲ ਨੂੰ ਲੈਣ ਆਏ ਆ ਤੇ ਸ਼ਿਖਾ ਵੀ ਆ ਗਈ ਨਾਲ ਤੇ ਇਹਨਾਂ ਨੇ ਅੱਜ ਮਾਂ ਪਿਓ ਨੂੰ ਇਹ ਆਏ ਡੈਡੀ ਨੂੰ ਸਰਪ੍ਰਾਈਜ਼ ਦੇਣਾ ਹੈ ਵੀ ਅਸੀਂ ਗੱਡੀ 'ਤੇ ਨਹੀਂ ਬੱਸ 'ਤੇ ਨਹੀਂ ਗੱਡੀ 'ਤੇ ਆ ਰਹੇ ਹਾਂ ਆ ਦੋਨੋਂ ਅੱਗੇ ਬੈਠੇ ਹੋਗੇ ਬੜੇ ਚਲਾਕ ਹੋਏ ਆ ਵੈਰੀ ਗੁੱਡ ਥੋੜ੍ਹੀ ਅੱਗੇ ਹੋ ਜਾ ਆਹ ਸੀਟ ਅੱਗੇ ਕਰਨਾ ਇਹਨੂੰ ਫੜ ਕੇ ਅੱਗੇ ਕਰ ਹੁਣ ਜੋ ਗੱਡੀ ਨਹੀਂ ਲੈਣੀ ਤੂੰ ਸਿੱਖ ਚੀਜ਼ਾਂ ਹਾਂ ਵੈਰੀ ਗੁੱਡ ਚੱਲ ਵੀ ਅਨਮੋਲ ਬਹਿ ਜਾ ਹੁਣ ਕਿ ਲਮਕ ਗਏ ਹੁਣ ਟਾਈਮ ਹੋ ਗਿਆ 9:18 ਇੱਕ 18 ਹੋ ਗਈ ਆ ਅਤੇ 2 ਘੰਟੇ 'ਚ ਪਹੁੰਚ ਜਾਵਾਂਗੇ ਮੇਰੇ ਖਿਆਲ ਨਾਲ ਸ਼ਾਇਦ ਨਾ ਠੰਡ ਬਹੁਤ ਹੈ ਯਾਰ ਅਨਮੋਲ ਖੁਸ਼ ਹੋ ਗਿਆ ਅਨਮੋਲ ਕਹਿੰਦਾ ਮੈਂ ਯੂਟਿਊਬ 'ਤੇ ਆਊਂਗਾ ਹੁਣ ਮੈਂ ਕਿਹਾ ਤੇਰੀ ਵੀਡੀਓ ਬਣਾ ਦੇ ਕਹਿੰਦਾ ਮੈਂ ਫੇਮਸ ਹੋ ਜਾਊਂਗਾ
ਬ੍ਰਾਂਚ ਆ ਗਈ ਤੇਰੀ ਬ੍ਰਾਂਚ ਨਾ ਹੈਗੀ ਹੈ ਇਹ ਸੈਂਟਰਲ ਬੈਂਕ ਬੈਂਕ ਆਫ ਇੰਡੀਆ ਦੀ ਬ੍ਰਾਂਚ ਹੈ ਹੈ ਮੈਂ ਕਹਿ ਸਕਦੀ ਆ ਵੀ ਤੂੰ ਮੈਂ ਇਸ ਬੈਂਕ ਦੀ ਐਮਪਲਾਈ ਹੈ ਵਫਾਦਾਰ ਐਮਪਲਾਈ ਹੈ ਆਹੋ ਜਿਹੜੀ ਅੱਧੀ ਦਿਹਾੜੀ ਤੋਂ ਛੁੱਟੀ ਮਾਰ ਕੇ ਭੱਜ ਜਾਂਦੀ ਹੈ ਹੈ ਪੂਰੀ ਦਿਹਾੜੀ ਵੀ ਲਾ ਕੇ ਚੱਲੀ ਹੈ ਨਹੀਂ ਬਸ ਪੂਰੇ 6 ਮਹੀਨੇ ਜੀ ਕੋਈ ਛੁੱਟੀ ਨਹੀਂ ਲਈ ਫੋਨ ਦੇ ਕੋਲ ਉਹੀ ਹੈ ਪੁਰਾਣਾ ਇੰਨਾ ਵਫਾਦਾਰ ਹੋ ਕੇ ਵੀ ਨਾ ਫੋਨ ਇਹਨਾਂ ਨੇ ਉਹੀ ਰੱਖਿਆ ਅੱਜ ਵੀਰ ਨੇ ਫੇਰ ਫੋਨ ਕੀਤਾ ਮੇਰਾ ਫੋਨ ਫੇਰ ਸਿਗਨਲ ਲੁੱਟ ਗਿਆ ਸਿਗਨਲ ਲੁੱਟ ਗਿਆ ਦੱਸ ਜਿਹੜੇ ਜ਼ਮਾਨੇ ਦੇ ਵਿੱਚ 4G ਚੱਲੀ ਜਾਂਦਾ ਇਹ 2G ਵੀ ਨਹੀਂ ਚਲਾਉਂਦੀ ਗੀ 2G ਥੱਲੇ ਇੱਕ ਜੀ ਹੁੰਦਾ ਸੀਗਾ ਕੱਲੀ ਈ ਹੁੰਦੀ ਸੀ ਨਾ ਉਹ ਚਲਾਉਂਦੀ ਐ ਇਹ ਤੇ ਬਾਬਾ ਆਦਮ ਵੇਲੇ ਦਾ ਫੋਨ ਆ ਜਦੋਂ ਫੋਨ ਆਈ ਸੀ ਨਾ ਦੁਨੀਆ ਦੇ ਵਿੱਚ ਉਸ ਟਾਈਮ ਦਾ ਫੋਨ ਲਈ ਫਿਰਦੀ ਐ ਚੱਲ ਇਦਾਂ ਵੀ ਹੱਲ ਕਰਕੇ ਦਿੰਨੇ ਆ ਕੋਈ ਨਾ ਉਹ ਉੱਪਰ ਟ੍ਰੇਨ ਜਾਈ ਜਾਂਦੀ ਕਿਹੜੀ ਐ ਇਹ ਉੱਪਰ ਉੱਪਰ ਲਿਖਿਆ ਹੋਊਗਾ ਇਹਦੇ ਉਹ ਨੰਬਰ ਪਲੇਟ ਅਹਿਮਦਾਬਾਦ ਵਿਰਾਵਲ ਹਾਂ ਵਿਰਾਵਲ ਜੋਧਪੁਰ ਜੰਮੂ ਤਵੀ ਇਹ ਯਾਰ ਇਧਰ ਇਧਰ ਅੱਛਾ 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 ਆਪਣੇ ਵਾਲੀ ਹੈ ਆਪਣੇ ਵਾਲੀ ਠੀਕ ਹਾਂ ਹਾਂ ਜੰਮੂ ਤਵੀ ਹੈ ਤੇ ਦਿਨੇ ਜਾਂਦੀ ਹੈ ਇੱਕ ਦਿਨੇ ਜਾਂਦੀ ਇੱਕ ਰਾਤ ਨੂੰ ਜਾਂਦੀ ਹੈ ਜਲੰਧਰ ਦਾ ਫੇਮਸ ਇੱਥੋਂ ਬੜੀ ਵਾਰੀ ਰੋਟੀ ਖਾਧੀ ਅਸੀਂ ਆਰ ਕੇ ਵੈਸ਼ਨੋ ਢਾਬਾ ਆ ਰਿਹਾ ਆਰ ਕੇ ਵੈਸ਼ਨੋ ਢਾਬਾ ਇਹਦੀ ਰੋਟੀ ਬਹੁਤ ਸਵਾਦ ਹੁੰਦੀ ਹੈ ਕੁੜੀ ਨੂੰ ਧਿਆਨ ਨਾਲ ਵੇਖੋ ਇੱਕ ਤਾਂ ਹੁੰਦਾ ਨਾ ਮੁੰਡੇ ਵਾਲੇ ਦੇਜ ਮੰਗਦੇ ਆ ਇਹ ਕੁੜੀ ਆਪਦੇ ਘਰ ਜਾਂਦਾ ਦੇਜ ਮੰਗੀ ਜਾਂਦੀ ਆ ਵੀ ਮੈਨੂੰ ਮੇਰੇ ਵਿਆਹ ਤੇ ਥਾਰ ਦਿਓ ਫੇਰ ਵਿਆਹ ਕਰਾਉਂਗੀ ਮੈਂ ਹੈ ਕਮਾਲ ਹੀ ਕਰਦੀ ਯਾਰ ਦੱਸ ਦੇਜ ਪ੍ਰਤਾਪ ਖਤਮ ਕਰਨੀ ਹੈ ਇਹ ਆਪ ਹੀ ਆਪਦੇ ਘਰ ਜਾਂਦਾ ਮੰਗੀ ਜਾਂਦੀ ਆ ਮੈਂ ਤਾਂ ਕਿਹਾ ਚਾਬੀ ਫੜਾ ਦਿਓ ਉਹਦੀ ਲੋਨ ਮੈਂ ਆਪੇ ਭਰ ਲੂੰਗੀ ਲੋਨ ਕਰਾ ਦਿਓ ਬਸ ਬਸ ਥਾਰ ਮੈਨੂੰ ਲੈ ਕੇ ਦੇਣੀ ਆ ਵਿਆਹ ਤੇ ਖਰਚਾ ਨਹੀਂ ਕਰਨਾਗਾ ਥਾਰ ਤੇ ਖਰਚਾ ਕਰਿਓ ਆਪਾਂ ਆ ਗਏ ਡਗਰੂ ਤੇ ਡਗਰੂ ਦੇ ਵਿੱਚ ਨਾ ਇੱਧਰ ਖੱਬੇ ਪਾਸੇ ਇੱਕ ਬਾਪੂ ਖੜਾ ਇੱਕ ਉਧਰ ਬੈਠਾ ਬਾਪੂ ਜਿਹੜੇ ਮਰੁੰਡੇ ਵਿੱਚ ਹੀ ਆਂਦੇ ਆ ਤੇ ਆਵੇ ਇੱਕ ਬਾਪੂ ਆ ਰਿਹਾ ਇੱਕ ਉਹ ਬੈਠਾ ਇੱਧਰ ਆ ਬੈਠਾ ਇੱਕ ਆ ਤੁਰਿਆ ਫਿਰਦਾ ਇੱਥੇ ਤਾਂ ਲੈਣ ਪਿੱਛੇ ਦੋ ਛੱਡਿਆ ਏ ਮਰੁੰਡਿਆਂ ਵਾਲੇ ਚੰਗਾ ਕੰਮ ਹੈ ਤੇ ਇੱਕ ਆ ਮੁੰਡਾ ਖੜਾ ਠੀਕ ਹੈ ਇੱਕ ਆ ਬੈਠੇ ਆ ਇੱਧਰ ਮਰੁੰਡਿਆਂ ਵਾਲੇ ਬਹੁਤ ਹੋਏ ਪਏ ਆ ਡਗਰੂ ਫਟਕ ਦੇ ਤਾਂ ਬਾਹਲੇ ਆ ਨਾ ਘਰੇ ਦੱਸਿਆ ਨੀ ਗਾ ਵੀ ਅਸੀਂ ਆਈ ਜਾਂਦੇ ਠੀਕ ਹੈ ਵੇਖਦੇ ਹਾਂ ਅੰਕਲ ਦਾ ਚਿਹਰਾ ਕੀ ਕਹਿੰਦਾ ਕਿਆ ਲਿਖਤਾ ਹੈ ਆ ਗਏ ਆ ਗਏ ਆ ਗਏ ਹੈਲੋ ਕੀ ਹਾਲ ਅੰਕਲ ਜੀ ਠੀਕ ਠਾਕ ਹੋ ਕਿਵੇਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕਿਵੇਂ ਲੱਗਿਆ ਕਿਵੇਂ ਲੱਗਿਆ ਸਰਪ੍ਰਾਈਜ਼ ਉਹ ਬਸ ਕਰੋ ਕੋਈ ਨਾ ਬਸ ਕਰੋ ਬਹਿ ਜਾਂਦੇ ਕੋਈ ਗੱਲ ਨਹੀਂ ਵਾਪਸ ਆ ਕੇ ਵੜ ਗਈ ਆ ਕਿ ਗੁਰਵੀਰ ਦਾ ਜੀ ਨਹੀਂ ਲੱਗਿਆ ਗੁਰਵੀਰ ਨਾ ਲੰਮਾ ਸਫ਼ਰ ਨਹੀਂ ਕਰ ਸਕਦਾ ਗਾ ਥੋੜ੍ਹੇ ਟਾਈਮ ਬਾਅਦ ਹੀ ਇਹ ਬੋਰ ਹੋ ਜਾਂਦਾ ਬਹੁਤ ਛੇਤੀ ਬੋਰ ਹੋ ਜਾਂਦਾ ਇਹਦਾ ਘਰੇ ਵੀ ਇਹੀ ਮਾਹੌਲ ਹੈ ਅਤੇ ਮਨਵੀਰ ਮਨਵੀਰ ਤੂੰ ਕਿਵੇਂ ਹੈ ਇੱਧਰ ਵੇਖ ਤੂੰ ਵਧੀਆ ਅੱਛਾ ਅਤੇ ਗੁਰਵੀਰ ਗੁਰਵੀਰ ਨੂੰ ਪਤਾ ਨਹੀਂ ਚਿੱਤ ਜਿਹਾ ਹੋਰ ਹੀ ਹੋ ਗਿਆ ਅਤੇ ਉਲਟੀ ਉਲਟੀ ਸਿਸਟਮ ਜਿਹਾ ਹੋ ਗਿਆ ਸੀਗਾ ਹੁਣ ਕਹਿੰਦਾ ਬਸ ਘਰੇ ਲੈ ਜਾਓ ਮੇਰਾ ਜੀ ਨਹੀਂ ਲੱਗਦਾ ਪਿਆ ਹਾਂ ਬਸ ਹੁਣ ਘਰੇ ਪਹੁੰਚ ਗਏ ਹਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਥੈਂਕ ਯੂ ਵੈਰੀ ਮੱਚ